ਦੋਸਤੋ ਇਹ ਪਹਿਲੀ ਵਾਰੀ ਆ ਜ਼ਿਲ੍ਹਾ ਜਲੰਧਰ ਦੇ ਪਿੰਡ ਘੁੱਗ ਵਿੱਚ ਪਹਿਲੀ ਵਾਰੀ ਮਜ਼ਦੂਰਾਂ ਕਿਸਾਨਾਂ ਦੇ ਰਿਪ੍ਰਜੈਂਟੇਟਿਵ ਦਾ ਪੰਚਾਇਤ ਚੁਣੀ ਗਈ ਹੈ। ਇੱਕ ਬਹੁਤ ਅੱਛਾ ਡੈਮੋਕ੍ਰੇਸੀ ਲਈ ਸਟੈਪ ਹੈਗਾ। ਬਹੁਤ ਸਾਰੇ ਪਿੰਡ ਦੇ ਬੰਦੇ ਹੈਗੇ ਆਪਣੇ ਜਿਹੜੇ ਹੈਗੇ ਚੁਣੇ ਹੋਏ ਨੁਮਾਇੰਦਿਆਂ ਨੂੰ ਸਰਪੰਚ ਅਤੇ ਪੰਚਾਂ ਨੂੰ ਹਾਰ ਪਹਿਨਾਉਣ ਲੱਗੇ ਹੈਗੇ। ਆਓ ਇਹ ਸੈਰੇਮਨੀ ਦੇਖ ਲਈਏ ਜੀ। ਇਹ ਮੈਨੂੰ ਇਹਨਾਂ ਨੇ ਦੱਸਿਆ ਹੈਗਾ ਵੀ ਇਹ ਪਹਿਲੀ ਵਾਰੀ ਆਪਣੇ ਜਿਹੜਾ ਹੈਗਾ ਇਹੋ ਇਸ ਤਰ੍ਹਾਂ ਦਾ ਜਿਹੜਾ ਹੈਗਾ ਮਜ਼ਦੂਰਾਂ ਅਤੇ ਕਿਸਾਨਾਂ ਦੇ ਜਿਹੜੇ ਹੈਗੇ ਆ ਜਥੇਬੰਦੀਆਂ ਉਹਨਾਂ ਦੀ ਜਿਹੜੀ ਹੈਗੀ ਆ ਪੰਚਾਇਤ ਚੁਣੀ ਗਈ ਹੈਗੀ। ਜਿਵੇਂ ਕਿ ਅਸੀਂ ਜਾਣਦੇ ਹਾਂ ਹਿਸਟਰੀ ਵਿੱਚ ਜੇਕਰ ਜਿਹੜੇ ਸਾਡੇ ਜਿਹੜੇ ਮਜ਼ਦੂਰ ਕਿਸਾਨ ਇਕੱਠੇ ਹੋ ਜਾਣ ਤਾਂ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਕੈਂਡੀਡੇਟ ਨੂੰ ਹਰਾ ਸਕਦੇ ਹੈਗੇ। ਇਹ ਡੈਮੋਕ੍ਰੇਸੀ ਲਈ ਬਹੁਤ ਅੱਛੀ ਗੱਲ ਹੈਗੀ ਆ। ਅਤੇ ਅਸੀਂ ਇਹਦੇ ਬਾਰੇ ਹੋਰ ਗੱਲਬਾਤ ਕਰਦੇ ਹਾਂ ਕਸ਼ਮੀਰ ਨਾਲ ਜੋ ਕਿ ਪੇਂਡੂ ਮਜ਼ਦੂਰ ਯੂਨੀਅਨ ਦੇ ਜਿਹੜੇ ਹੈਗੇ ਆ ਸਕੱਤਰ ਹੈਗੇ ਆ ਜਲੰਧਰ ਜ਼ਿਲ੍ਹੇ ਦੇ। ਕਸ਼ਮੀਰ ਤੁਸੀਂ ਪਹਿਲਾਂ ਦੱਸੋ ਇਹ ਤੁਹਾਡੇ ਮਨ ਵਿੱਚ ਕਿਸ ਤਰ੍ਹਾਂ ਇਹੋ ਆਈਡੀਆ ਆਇਆ ਵੀ ਇਸ ਤਰ੍ਹਾਂ ਜਿਹੜੀ ਹੈਗੀ ਆ ਆਮ ਤੌਰ 'ਤੇ ਮਜ਼ਦੂਰਾਂ ਕਿਸਾਨਾਂ ਨੂੰ ਤਾਂ ਜਿਹੜੇ ਹੈਗੇ ਪੋਲੀਟੀਕਲ ਪਾਰਟੀਆਂ ਵਾਲੇ ਸਮਝਦੇ ਨਹੀਂ ਵੋਟ ਬੈਂਕ ਸਮਝਦੇ ਹੈਗੇ, ਤੁਸੀਂ ਕਿਵੇਂ ਸੋਚਿਆ ਵੀ ਆਪਣਾ ਅਸੀਂ ਕੈਂਡੀਡੇਟ ਖੜ੍ਹਾ ਕਰਨਾ ਹੈਗਾ? ਦੇਖੋ ਜੀ, ਗੁਰੂ ਨਾਨਕ ਦੇਵ ਹੋਣਾ ਨੇ ਜਿਹੜੀ ਆਪਣੇ ਸਮੇਂ ਦੇ ਵਿੱਚ ਹੀ ਜਿਹੜਾ ਇਹ ਕਹਿ ਗਏ ਸੀ ਵੀ ਜਿਹੜਾ ਇਹ ਸਮਾਜ ਆ ਇਹ ਜਮਾਤੀ ਸਮਾਜ ਆ, ਇਹਦੇ ਵਿੱਚ ਦੋ ਹੀ ਜਮਾਤਾਂ ਹੈਗੀਆਂ, ਇੱਕ ਪਾਸੇ ਮਲਕ ਭਾਗੋ ਆ, ਦੂਜੇ ਪਾਸੇ ਭਾਈ ਲਾਲੋ ਆ। ਅਤੇ ਜਿਹੜੇ ਪੋਲੀਟੀਕਲ ਪਾਰਟੀਆਂ ਜਿਹੜੀਆਂ ਮੌਜੂਦਾ ਜਿਹੜੇ ਹਾਕਮ ਪਾਰਟੀਆਂ ਹੈਗੀਆਂ ਇਹਨਾਂ ਦੇ ਵਿੱਚ ਤਾਂ ਇਹ ਹੈਗਾ ਕਿ ਜਿਹੜਾ ਕਿੱਦਾਂ ਜਿਹੜਾ ਰਾਜ ਸੱਤਾ ਜਿਹੜੀ ਆ ਪਿੰਡ ਦੀ ਸੱਤਾ ਜਿਹੜੀ ਆ ਉਹ ਤੋਂ ਲੈ ਕੇ ਦਿੱਲੀ ਤੱਕ ਦੀ ਸੱਤਾ ਜਿਹੜੀ ਆ ਉਹਤੇ ਕਬਜ਼ਾ ਕਰਨ ਲਈ ਜਿਹੜਾ ਕਿੱਦਾਂ ਲੋਕਾਂ ਨੂੰ ਆਪਸ ਵਿੱਚ ਜਾਤ ਪਾਤ ਦੇ ਨਾਂ 'ਤੇ ਧਰਮ ਦੇ ਨਾਂ 'ਤੇ ਜਿਹੜਾ ਵੰਡੀਆਂ ਪਾ ਕੇ ਆਪਣਾ ਜਿਹੜਾ ਸਰਕਾਰ ਜਿਹੜੇ ਆ ਆਪਣੇ ਜਿਹੜੇ ਹਿੱਤ ਆ ਉਹ ਉਹਨਾਂ ਨੂੰ ਜਿਹੜਾ ਸਾਧ ਕੇ ਜਿਹੜਾ ਕਿੱਦਾਂ ਜਿਹੜਾ ਸੱਤਾ 'ਤੇ ਕਾਬਜ਼ ਰਹਿਣਾ। ਇਸ ਵਾਰ ਅਸੀਂ ਜਿਹੜਾ ਬੜਾ ਜਿਹੜਾ ਇਸ ਗੱਲ ਨੂੰ ਜਿਹੜਾ ਕਾਫੀ ਲੰਮੇ ਸਮੇਂ ਤੋਂ ਸਾਡੀਆਂ ਆਰਗੇਨਾਈਜੇਸ਼ਨਾਂ ਚਾਹੇ ਉਹ 'ਚ ਕੁੱਲ ਹਿੰਦ ਕਿਸਾਨ ਮਜ਼ਦੂਰ ਸਭਾ ਵਾ ਉਹਦੇ ਨਾਲ ਵੀ ਮੈਂ ਉਹਦੇ ਵੀ ਮੈਂਬਰ ਹੈਗਾ ਅਤੇ ਪਿੰਡਾਂ ਦੇ ਵਿੱਚ ਪਿੰਡਾਂ ਦੀ ਪੇਂਡੂ ਮਜ਼ਦੂਰ ਯੂਨੀਅਨ ਆ ਅਤੇ ਅਸੀਂ ਜਿਹੜਾ ਪਿਛਲੇ ਕੁਛ ਸਮੇਂ ਤੋਂ ਜਿਹੜੇ ਕਿਸਾਨ ਅਤੇ ਮਜ਼ਦੂਰਾਂ ਦੀਆਂ ਜਥੇਬੰਦੀਆਂ ਦੇ ਰਾਹੀਂ ਜਿਹੜਾ ਇੱਕ ਨਵੀਂ ਕਿਸਮ ਦੀ ਜਿਹੜੀ ਇੱਕ ਨਵਾਂ ਇੱਕ ਪਿਰਤ ਜਿਹੜੀ ਆ ਉਹ ਗੁਰੂ ਸਾਹਿਬ ਦੇ ਆਸ਼ੇ ਅਨੁਸਾਰ ਇੱਕ ਕਤਾਰਬੰਦੀ ਜਿਹੜੀ ਆ ਉਹ ਖਿੱਚਣ ਲਈ ਵੀ ਜਿਹੜੇ ਤਕੜੇ ਜਿਹੜੇ ਆ ਕਿੱਦਾਂ ਲੋਕਾਂ ਨੂੰ ਜਿਹੜੇ ਆ ਗੁਲਾਮ ਬਣਾ ਕੇ ਰੱਖਣ ਲਈ ਲੋਕਾਂ 'ਚ ਵੰਡੀਆਂ ਪਾ ਕੇ ਜਿਹੜਾ ਸੱਤਾ 'ਤੇ ਕਾਬਜ਼ ਕਰਦੇ। ਇਸ ਵਾਰ ਅਸੀਂ ਆਪਣੇ ਪਿੰਡ ਦੇ ਵਿੱਚ ਇਹ ਸ਼ੁਰੂਆਤ ਜਿਹੜੀ ਕੀਤੀ ਹੈਗੀ ਆ, ਇਸ ਵਾਰ ਉਹਨਾਂ ਨੇ ਫਿਰ ਜਿਹੜਾ ਇੱਕ ਜਾਤ ਨੂੰ ਰੰਗਤ ਦੇਣ ਲਈ ਜਿਹੜਾ ਜਿਹੜੇ ਇੱਕ ਵੱਡਾ ਭੂਮੀਪਤੀ ਹੈਗੇ ਆ ਉਹਨਾਂ ਨੇ ਆਪਣਾ ਜਿਹੜਾ ਪਿਛਲੇ ਸਮੇਂ ਤੋਂ ਉਹਨਾਂ ਦੇ ਨਾਲ ਮੁਲਾਜ਼ਮ ਸੀ ਉਹਨੂੰ ਇੱਕ ਪਾਸੇ ਗਰੁੱਪਿੰਗ ਕਰ ਲਈ ਹੈਗੀ, ਉਹਨੂੰ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕੀਤੀ। ਅੱਛਾ ਅੱਛਾ, ਜਾਤ ਦਾ ਪੱਤਾ ਵਰਤ ਕੇ ਵੀ ਜਿਹੜੇ ਦਲਿਤ ਆ ਦਲਿਤ ਨੂੰ ਅਸੀਂ ਜਿਹੜਾ ਸਰਪੰਚ ਬਣਾ ਰਹੇ ਹਾਂ, ਪਰ ਇਹ ਸੀਟ ਜਿਹੜੀ ਜਰਨਲ ਸੀ ਸਾਡਾ ਇਹ ਸੀ ਵੀ ਜਿਹੜੇ ਛੋਟੀ ਕਿਸਾਨੀ ਆ ਤੇ ਮਜ਼ਦੂਰ ਆ ਇਹਨਾਂ ਦੀ ਕਿਸੇ ਨਾ ਕਿਸੇ ਤਰ੍ਹਾਂ ਜਿਹੜੀ ਹੈ ਜੋਟੀ ਜਿਹੜੀ ਉਹ ਪੈਣੀ ਚਾਹੀਦੀ ਔਰ ਇਹ ਜੋਟੀ ਜੇ ਪੈਂਦੀ ਆ ਤੇ ਤਾਂ ਜਿਹੜਾ ਪੰਜਾਬ ਦੇ ਵਿੱਚ ਜਦੋਂ ਕਿਸਾਨੀ ਜਿਹੜੀ ਘਾਟੇ ਜਾ ਰਹੀ ਆ, ਖੇਤੀਬਾੜੀ ਘਾਟੇ ਜਾ ਰਹੀ ਆ, ਇੰਡਸਟਰੀ ਜਿਹੜੀ ਉਹ ਤਬਾਹ ਹੋ ਰਹੀ ਆ ਤੇ ਕਿਸਾਨ ਤੇ ਮਜ਼ਦੂਰ ਜੇ ਜੋਟੀ ਪਾ ਕੇ ਅੱਗੇ ਚੱਲਣਗੇ ਤੇ ਤਾਂ ਹੀ ਜਿਹੜਾ ਸਰਵਾਈਵ ਕਰ ਸਕਦੇ ਆ। ਅੱਛਾ, ਚਲੋ ਇਹਦੇ ਬਾਰੇ ਫਿਰ ਬਾਕੀ ਗੱਲ ਡਿਟੇਲ ਵਿੱਚ ਕਰਾਂਗੇ ਪ੍ਰੋਗਰਾਮ 'ਚ। ਹਾਂਜੀ ਸਰਪੰਚ ਸਾਹਿਬ, ਤੁਹਾਡਾ ਨਾਂ ਕੀ ਹੈ ਅਤੇ ਤੁਸੀਂ ਕੀ ਡਿਵੈਲਪਮੈਂਟ ਦੇ ਕੰਮ ਕਰੋਗੇ? ਮੇਰਾ ਨਾਂ ਜੀ ਸਰਵਣ ਸਿੰਘ। ਹਾਂਜੀ, ਮੈਂ ਪਿੰਡ ਦੇ ਵਿਕਾਸ ਵਾਸਤੇ ਜਿੰਨੇ ਵੀ ਗਲੀਆਂ ਨਾਲੀਆਂ ਤੇ ਸੀਵਰੇਜ ਹਾਂਜੀ ਉਹਨਾਂ ਨੂੰ ਆਪਣਾ ਸਹੀ ਢੰਗ ਦੇ ਨਾਲ ਚਲਾਵਾਂਗਾ। ਹਾਂਜੀ, ਤੇ ਪਿੰਡ ਦੇ ਉੱਤੋਂ ਜਿੰਨੇ ਵੀ ਕੱਚੇ ਰਸਤੇ ਆ ਡੇਰਿਆਂ ਨੂੰ ਜਾ ਰਹੇ ਹਾਂਜੀ ਉਹਨਾਂ ਨੂੰ ਲੈ ਕੇ ਸਾਰਿਆਂ ਨੂੰ ਮੈਂ ਪੱਕੇ ਕਰਕੇ ਪਿੰਡ ਦਾ ਪੂਰਾ ਵਿਕਾਸ ਕਰੂੰਗਾ। ਹਾਂਜੀ, ਔਰ ਜਿਹੜੀਆਂ ਨਰੇਗਾ ਵਰਗੀਆਂ ਸਕੀਮਾਂ ਹਨ ਹਾਂਜੀ ਉਹਨਾਂ ਨੂੰ ਮੈਂ ਤੁਰੰਤ ਲਾਗੂ ਕਰਵਾਉਣ ਦੀ ਕੋਸ਼ਿਸ਼ ਕਰਾਂਗਾ। ਕੋਈ ਪਿੰਡ 'ਚ ਮਾਰਕੀਟ ਆਈ ਲੜਾਈ ਝਗੜਾ ਇੱਦਾਂ ਦਾ ਤਾਂ ਨਹੀਂ ਹੋਇਆ ਕਿਉਂਕਿ ਤੁਹਾਡਾ ਉਹ ਵੱਡੇ ਬੰਦਿਆਂ ਨਾਲ ਸੰਪਰਕ ਉਹ ਤੁਹਾਡੇ ਉਹ ਉਲਟ ਸੀਗੇ? ਨਹੀਂ ਸਰ, ਉਹ ਆਪੋ ਆਪਣੀ ਸੋਚ ਸਮਝਿਆ ਕੋਈ ਨਲਾਇਕ ਬੰਦਾ ਯਾਰ ਜਿਹੜਾ ਕਰ ਸਕੂਗਾ, ਲੇਕਿਨ ਸਾਡੇ ਪਿੰਡ 'ਚ ਪੂਰਾ ਹੀ ਅਮਨ ਔਰ ਡੈਮੋਕ੍ਰੇਟੀ ਨਾਲ ਤੁਸੀਂ ਡੈਮੋਕ੍ਰੇਸੀ ਡੈਮੋਕ੍ਰੇਟਿਕ ਤਰੀਕੇ ਨਾਲ ਜਿੱਤੇ ਹੈਗੇ। ਹਾਂਜੀ, ਚਲੋ ਵਧੀਆ, ਬਹੁਤ ਅੱਛਾ ਇਹੋ ਗੱਲ ਹੈਗੀ ਆ। ਇਟ ਇਜ਼ ਗੁੱਡ ਸਾਈਨ ਫੋਰ ਡੈਮੋਕ੍ਰੇਸੀ ਵੀ ਜੇ ਸ਼ਾਂਤੀ ਨਾਲ ਜਿਹੜਾ ਹੈਗਾ ਚੋਣਾਂ ਹੋ ਕੇ ਜਿਹੜਾ ਮਰਜ਼ੀ ਜਿਹੜਾ ਵੱਧ ਵੋਟਾਂ ਲੈ ਗਿਆ ਜੋ ਸਾਡਾ ਉਹ ਸੰਵਿਧਾਨ ਕਹਿੰਦਾ ਹੈਗਾ ਉਹ ਕੈਂਡੀਡੇਟ ਬਣ ਜਾਏਗਾ। ਇਹਨਾਂ ਨਾਲ ਹੁਣ ਡਿਟੇਲ ਵਿੱਚ ਅਸੀਂ ਪ੍ਰੋਗਰਾਮ ਦੀ ਗੱਲ ਕਰਾਂਗੇ। ਬਹੁਤ ਬਹੁਤ ਮਿਹਰਬਾਨੀ।